आ देख लो लोका नू सोशल मीडिया दा किस तरह चढ़िया कुमार। ना देखदे ने असी किथे खड़े है, ना देखदे है साडी जान खतरे च है। सिद्धा बनाउंदे ने वीला ते कदे हो जांदे ने हादसे। ताजा तस्वीरां तुहाडे वी उड़ा देणगियां होश। ਤੁਸੀਂ ਵੇਖ ਰਹੇ ਹੋ ਤਾਂ ਟੀਵੀ ਐਨਆਰਆਈ। ਮੈਂ ਹਾਂ ਗਰਿਮਾ। ਗੱਲ ਕਰ ਲਈਏ ਕਿ ਅੱਜ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਨੂੰ ਲੈ ਕੇ ਲੋਕ ਇੰਨੇ ਜ਼ਿਆਦਾ ਪ੍ਰਭਾਵਿਤ ਹੋ ਚੁੱਕੇ ਨੇ ਕਿ ਲੋਕ ਆਪਣੀ ਪਰਸਨਲ ਲਾਈਫ ਤੱਕ ਵੀ ਭੁੱਲਦੇ ਜਾ ਰਹੇ। ਜੀ ਹਾਂ, ਦੱਸਦੀ ਹੈ ਕਿ ਲੋਕਾਂ ਦੇ ਸਿਰ ਦੇ ਉੱਪਰ ਸੋਸ਼ਲ ਮੀਡੀਆ ਦਾ ਰੀਲਸ ਦਾ ਇਸ ਕਦਰ ਕਰੇਜ਼ ਬਣ ਚੁੱਕਿਆ ਹੈ ਕਿ ਲੋਕ ਆਪਣੀ ਜਾਨ ਹਥੇਲੀ ਦੇ ਉੱਪਰ ਰੱਖ ਕੇ ਅਜਿਹੀਆਂ ਹਰਕਤਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਜੀ ਹਾਂ, ਤਾਜ਼ਾ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਜੋ ਤੁਹਾਡੀ ਟੀਵੀ ਸਕਰੀਨ ਤੇ ਚੱਲ ਰਹੀਆਂ ਨੇ। ਇਹ ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਤੇ ਇੱਕ ਸਮੇਂ ਦੇ ਲਈ ਤੁਸੀਂ ਵੀ ਸੋਚਣ ਦੇ ਲਈ ਮਜਬੂਰ ਹੋ ਜਾਣਗੇ ਕਿ ਇਹਨਾਂ ਲੋਕਾਂ ਨੂੰ ਇੰਨੀ ਕੁ ਕੀ ਪਾਰੀ ਪਈ ਹੈ ਕਿ ਜਾਨ ਹਥੇਲੀ ਦੇ ਉੱਪਰ ਰੱਖ ਕੇ ਇਹ ਰੀਲਾਂ ਤੇ ਫੋਟੋਆਂ ਖਿਚਵਾਉਣ ਦਾ ਇਹਨਾਂ ਨੂੰ ਇੰਨਾ ਚਸਕਾ ਲੱਗਿਆ ਹੋਇਆ ਹੈ। ਜੀ ਹਾਂ, ਇਹ ਤਾਜ਼ਾ ਮਾਮਲਾ ਬੇਹੱਦ ਜ਼ਿਆਦਾ ਹੈਰਾਨ ਕਰਨ ਵਾਲਾ ਹੈ ਕਿ ਜਿੱਥੇ ਸ਼ਰਮਨਾਕ ਕਰਤੂਤਾਂ ਲੋਕਾਂ ਦੀਆਂ ਸਾਹਮਣੇ ਆ ਰਹੀ ਹੈ। ਜ਼ਿਆਦਾਤਰ ਇਹਨਾਂ ਦੇ ਵਿੱਚ ਨੌਜਵਾਨ 20 ਤੋਂ 25 ਤੋਂ 28 ਸਾਲ ਦੇ ਤਕਰੀਬਨ ਦੱਸੇ ਜਾ ਰਹੇ ਹੈ। ਇਹਨਾਂ ਦੇ ਖੁਮਾਰ ਇੰਨਾ ਜ਼ਿਆਦਾ ਰੀਲਾਂ ਬਣਾਉਣ ਦਾ ਚੜਿਆ ਹੈ ਕਿ ਇਹਨਾਂ ਨੂੰ ਰਾਤ ਦੇ 12 ਵਜੇ ਤੇ ਇਸ ਸਮੇਂ ਤੇਜ਼ ਵਾਹਨਾਂ ਦੀ ਰਫ਼ਤਾਰ ਦਿਸਦੀ ਹੈ। ਜੀ ਹਾਂ, ਇਹ ਤਾਜ਼ਾ ਮਾਮਲਾ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਕਹਿ ਲਈਏ ਐਲੀਵੇਟਡ ਪੁਲ ਦੇ ਉੱਪਰ ਲੋਕਾਂ ਨੂੰ ਰੀਲਸ ਬਣਾਉਣ ਦਾ ਕ੍ਰੇਜ਼ ਇਸ ਕਦਰ ਚੜਿਆ ਹੋਇਆ ਹੈ ਕਿ ਲੋਕਾਂ ਨੂੰ ਇਹ ਤੱਕ ਨਹੀਂ ਪਤਾ ਕਿ ਆਪਣੀ ਜਾਨ ਦੀ ਬਾਜੀ ਲਗਾ ਕੇ ਅਜਿਹੀਆਂ ਹਰਕਤਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਜੀਆਂ, ਤਾਜ਼ਾ ਤਸਵੀਰਾਂ ਹਰ ਕਿਸੇ ਨੂੰ ਹੈਰਾਨ ਕਰ ਸਕਦੀਆਂ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਨੂੰ ਸੋਸ਼ਲ ਮੀਡੀਆ ਦੀ ਇੰਨੀ ਕੁ ਕਰੇਵਿੰਗ ਹੋ ਚੁੱਕੀ ਹੈ ਕਿ ਲੋਕ ਆਪਣੀ ਜ਼ਿੰਦਗੀ ਸੋਸ਼ਲ ਮੀਡੀਆ ਤੋਂ ਬਿਨਾਂ ਸੋਚ ਨਹੀਂ ਸਕਦੇ। ਤੇ ਲੋਕ ਇਸ ਕਦਰ ਵਟਸਐਪ, ਇੰਸਟਾਗ੍ਰਾਮ, ਫੇਸਬੁੱਕ ਦੇ ਦੀਵਾਨੇ ਹੋਏ ਨੇ ਕਿ ਇਹ ਆਪਣੇ ਨਾਲ ਦੇ ਖੜੇ ਵਿਅਕਤੀ ਤੱਕ ਦੀ ਵੀ ਅਹਿਮੀਅਤ ਮਹਿਸੂਸ ਨਹੀਂ ਕਰਦੇ। ਹਾਲਾਂਕਿ ਇਹ ਲੋਕ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਹਜ਼ਾਰ ਮੀਲ ਜਿਹੜੇ ਦੂਰ ਬੈਠੇ ਲੋਕ ਹੈ ਉਹਨਾਂ ਦੇ ਨਾਲ ਗੱਲ ਕਰਨਾ ਪਸੰਦ ਕਰਦੇ ਨੇ। ਪਰ ਤਾਜ਼ਾ ਤਸਵੀਰਾਂ ਬਹੁਤ ਜ਼ਿਆਦਾ ਹੈਰਾਨ ਕਰ ਰਹੀਆਂ ਨੇ ਕਿਸ ਤਰੀਕੇ ਦੇ ਨਾਲ ਲੁਧਿਆਣਾ ਵਾਸੀਆਂ ਨੂੰ ਰੀਲਸ ਬਣਾਉਣ ਦੇ ਚਸਕੇ ਚੜੇ ਨੇ। ਤੇ ਤੁਸੀਂ ਰਾਤ ਦੇ 12 ਵਜੇ ਤੋਂ ਬਾਅਦ ਦੇਖ ਸਕਦੇ ਹੋ ਕਿ ਲੋਕ ਇਸ ਪੁਲ ਦੇ ਉੱਪਰ ਆ ਕੇ ਕਿਸ ਤਰੀਕੇ ਦੇ ਨਾਲ ਰੀਲਾਂ ਤੇ ਫੋਟੋਜ਼ ਬਣਾਉਂਦੇ ਨੇ। ਇਹ ਕਾਫੀ ਜ਼ਿਆਦਾ ਗੰਭੀਰ ਮਸਲਾ ਹੈ, ਕਿਉਂਕਿ ਲੋਕ ਜੋ ਹੈ ਇਸ ਤਰੀਕੇ ਦੀ ਜਦੋਂ ਹਰਕਤਾਂ ਕਰਦੇ ਨੇ ਤੇ ਅਚਾਨਕ ਕੋਈ ਵਾਹਨ ਆ ਜਾਵੇ ਤੇ ਦੂਸਰਾ ਬੰਦਾ ਫੋਟੋ ਜਾਂ ਫਿਰ ਰੀਲ ਬਣਾਉਣ ਦੇ ਚਸਕੇ ਦੇ ਵਿੱਚ ਲੱਗਿਆ ਹੋਵੇ ਤਾਂ ਕਾਫੀ ਵੱਡਾ ਨੁਕਸਾਨ ਹੋ ਸਕਦਾ ਹੈ। ਤੇ ਸਵਾਲ ਇਹ ਹੈ, ਇਸ ਚੀਜ਼ ਦਾ ਜ਼ਿੰਮੇਦਾਰ ਕੌਣ ਹੈ? ਜਾਂ ਪ੍ਰਸ਼ਾਸਨ, ਜਿਸਨੇ ਇਹਨਾਂ ਲੋਕਾਂ ਨੂੰ ਰੋਕਿਆ ਨਹੀਂ, ਜਾਂ ਫਿਰ ਇਹ ਲੋਕ ਜਿਹੜੇ ਆਪਣੀਆਂ ਬੇਵਕੂਫੀਆਂ ਦੇ ਕਰਕੇ ਅਜਿਹੇ ਕਾਰੇ ਕਰਦੇ ਨੇ, ਜਾਂ ਫਿਰ ਉਹ ਵਿਅਕਤੀ ਜੋ ਆਪਣੇ ਘਰੋਂ ਸਿੱਧਾ ਪੱਧਰਾ ਨਿਕਲ ਰਿਹਾ ਸੀ ਆਪਣੇ ਜਿੱਥੇ ਉਸਨੇ ਪਹੁੰਚਣਾ ਹੈ, ਇਹ ਸਵਾਲ ਕਾਫੀ ਖੜੇ ਹੁੰਦੇ ਨੇ। ਬੀਤੀ ਰਾਤ ਦਾ ਇਹ ਮਸਲਾ ਸਾਹਮਣੇ ਆਇਆ ਹੈ ਕਿ ਜਿੱਥੇ ਕੁਝ ਨੌਜਵਾਨਾਂ ਦੇ ਵੱਲੋਂ ਇਸੇ ਪੁਲ ਦੇ ਉੱਪਰ ਖੜ ਕੇ ਰੀਲਾਂ ਬਣਾਈਆਂ ਜਾ ਰਹੀਆਂ ਸਨ ਤਾਂ ਅਚਾਨਕ ਮੌਕੇ ਤੇ ਪੱਤਰਕਾਰ ਆ ਜਾਂਦੇ ਨੇ। ਪੱਤਰਕਾਰ ਦੇ ਵੱਲੋਂ ਪਹਿਲਾਂ ਤਾਂ ਇਹਨਾਂ ਨੂੰ ਰੋਕਿਆ ਜਾਂਦਾ ਹੈ ਤੇ ਜਦੋਂ ਪੱਤਰਕਾਰ ਦੇ ਨਾ ਰੋਕਣ ਤੋਂ ਵੀ ਇਹ ਰੁਕਦੇ ਨਹੀਂ, ਫਿਰ ਪੱਤਰਕਾਰ ਦੇ ਵੱਲੋਂ ਇਹਨਾਂ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਕਰ ਲਈਆਂ ਜਾਂਦੀਆਂ ਨੇ ਤੇ ਜਿਸ ਤੋਂ ਬਾਅਦ ਇਹ ਨੌਜਵਾਨ ਉੱਥੋਂ ਭੱਜਦੇ ਹੋਏ ਨਜ਼ਰ ਆ ਰਹੇ ਨੇ। ਪਰ ਕਾਫੀ ਜ਼ਿਆਦਾ ਸੋਚਣ ਵਾਲੀ ਗੱਲ ਹੈ ਕਿ ਰਾਤ ਦੇ 12 ਵਜੇ ਕਿਸ ਤਰੀਕੇ ਦੇ ਨਾਲ ਨੌਜਵਾਨ ਨੀਂਦਾ ਗਵਾ ਕੇ ਜਿਹੜੇ ਨੌਜਵਾਨਾਂ ਦੇ ਵੱਲੋਂ ਇੱਕ ਗੋਲ ਡਿਸਾਈਡ ਕਰਨਾ ਹੁੰਦਾ ਹੈ ਕਿ ਅਸੀਂ ਜ਼ਿੰਦਗੀ ਦੇ ਵਿੱਚ ਕੁਛ ਬਣਨਾ ਹੈ, ਇਹ ਸੋਸ਼ਲ ਮੀਡੀਆ ਦੇ ਆਲੇ ਦੁਆਲੇ ਲੱਗੇ ਹੋਏ ਨੇ। ਇੱਕ ਪਾਸੇ ਤਾਂ ਪੰਜਾਬ ਦੀ ਜਵਾਨੀ ਜੋ ਹੈ ਲਗਾਤਾਰ ਹੀ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ, ਇਹ ਕਹਿ ਕੇ ਪੱਲਾ ਝਾੜ ਦਿੰਦੀ ਹੈ ਕਿ ਪੰਜਾਬ ਦੇ ਵਿੱਚ ਕੁਝ ਹੈ ਨਹੀਂ ਤੇ ਬਾਹਰ ਜਾ ਕੇ ਤਿਆੜੀ ਤੱਪਾ ਕਰਦੇ ਨੇ। ਪਰ ਜਦੋਂ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹੁੰਦੇ ਅਜਿਹੀਆਂ ਰੀਲਾਂ ਬਣਾਉਂਦੇ ਨੇ 12 ਤੋਂ 1 ਵਜੇ ਤਾਂ ਬਹੁਤ ਜ਼ਿਆਦਾ ਕਹਿ ਲਈਏ ਕਿ ਸਵਾਲ ਤੇ ਸੋਚਣ ਵਾਲੀ ਗੱਲ ਲੱਗਦੀ ਹੈ। ਜਿਸ ਤੋਂ ਬਾਅਦ ਤਾਜ਼ਾ ਤਸਵੀਰਾਂ ਕੀ ਕੁਛ ਨੇ ਉਹ ਵੀ ਦੇਖ ਲੈਂਦੇ ਆ। ਪਰ ਸੋਚਣ ਦਾ ਮਸਲਾ ਹੈ ਕਿਸ ਤਰੀਕੇ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਨੌਜਵਾਨ ਇਸ ਸੋਸ਼ਲ ਮੀਡੀਆ ਦੇ ਕ੍ਰੇਜ਼ ਦੇ ਵਿੱਚ ਇਸ ਕਦਰ ਦੀਵਾਨੇ ਤੇ ਪਾਗਲ ਹੋ ਚੁੱਕੇ ਨੇ, ਇਹਨਾਂ ਨੂੰ ਅਸਲੀਅਤ ਜ਼ਿੰਦਗੀ ਦਿਖਦੀ ਹੀ ਨਹੀਂ ਹੈ।
ਕੀ ਤੁਸੀਂ ਹਜੇ ਤੱਕ ਆਪਣੇ ਦਿਨ ਦੀ ਸ਼ੁਰੂਆਤ ਕੈਮੀਕਲ ਨਾਲ ਬਣੀ ਹੋਈ ਚਾਹ ਤੋਂ ਕਰ ਰਹੇ ਹੋ ਤੇ ਸਾਰਾ ਦਿਨ ਐਸਿਡਿਕ ਫੀਲ ਕਰ ਰਹੇ ਹੋ? ਨਾ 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 ਨਾ, ਚਾਹ ਨਹੀਂ ਛੱਡਣੀ, ਬਸ ਪਲੈਨਟ ਆਯੁਰਵੇਦਾ ਦੀ ਅਰਜੁਨ ਟੀ ਪੀਣੀ ਹੈ। ਇਹ ਤੁਹਾਡੀ ਸਿਹਤ ਦੀ ਹੈ ਬੈਸਟ ਫਰੈਂਡ। ਅਬ ਘਰ ਬੈਠੇ ਆਨਲਾਈਨ ਕੰਸਲਟੇਸ਼ਨਸ ਕਰੇ ਟੌਪ MD ਆਯੁਰਵੇਦਾ ਸਪੈਸ਼ਲਿਸਟ ਕੇ ਸਾਥ, ਇੰਡੀਆ ਕਾ ਬੈਸਟ ਆਨਲਾਈਨ ਆਯੁਰਵੇਦਿਕ ਕਲੀਨਿਕ, ਔਰ ਪਾਏ ਸਾਰੀ ਆਯੁਰਵੇਦਿਕ ਮੈਡੀਸਿਨਸ ਕੀ ਹੋਮ ਡਿਲੀਵਰੀ ਵਰਲਡ ਵਾਈਡ। ਪ੍ਰੋਬਲਮ ਕੋਈ ਵੀ ਹੋ, ਸੋਲੂਸ਼ਨ ਸਿਰਫ ਇੱਕ, www.planetayurveda.com।